ਇਹ ਸਾਡੀਆਂ ਫਸਲਾਂ ਮਾਰਦੇ ਨੇ, ਜਿਹਨਾਂ ਨੂੰ ਅਸੀਂ ਦੇ ਦਿੰਦੇ ਪੈਸੇ ਤਾਂ ਚੱਕ ਦਿੰਦੇ ਨੇ। ਸਾਨੂੰ ਕਦੇ ਅੱਧੀ ਰਾਤ ਆਉਣਾ ਪੈਂਦਾ, ਕਦੇ ਦਿਨ ਨੂੰ ਆਉਣਾ ਪੈਂਦਾ। 2016 ਦੀਆਂ ਹੋਈਆਂ ਨੇ, ਮੁੜ ਕੇ ਕੋਈ ਸਾਫ਼ ਨਹੀਂ ਹੋਏ। ਦੂਜਾ ਰਹਿੰਦਾ ਖੁੰਦਾ ਜਿਹੜੇ ਸਾਡੇ ਚੋਏ ਦੇ ਫੱਟੇ ਨੇ ਜੀ, ਜਿਹੜੇ ਉਰੇ ਮੌਕੇ ਦੇ ਅਫਸਰ ਨੇ ਇਹੀ ਬੰਦ ਕਰਦੇ ਨੇ ਜਾਣ ਬੁੱਝ ਕੇ। ਜੇ ਅਸੀਂ ਪ੍ਰਸ਼ਾਸਨ ਲਵੇ ਜਾਂਦੇ ਹਾਂ, ਉਹ ਕਹਿੰਦਾ ਅਸੀਂ ਕਿਸੇ ਨੂੰ ਉੱਥੇ ਕੋਈ ਹੁਕਮ ਨਹੀਂ ਦਿੱਤਾ, ਕੋਈ ਚਿੱਠੀ ਨਹੀਂ, ਕੋਈ ਫੋਨ ਨਹੀਂ ਕਰਿਆ। ਸਿਰਫ ਇਹੀ ਜਾਨੂੰ ਪਰੇਸ਼ਾਨ ਕਰਦੇ। ਕਦੇ ਅਸੀਂ ਅੱਧੀ ਰਾਤ ਆ ਕੇ ਚੁਕਾਉਣੇ ਜੀ, ਹੁਣ ਆ ਕੇ ਫੇਰ ਚੁਕਾਏ ਨੇ। ਉਰੇ ਪ੍ਰਸ਼ਾਸਨ ਦਾ ਕੋਈ ਨਹੀਂ ਹੈ ਜੀ, ਕੋਈ ਸਾਡੇ ਲਈ ਚਿੱਠੀ ਨਹੀਂ, ਕੁਛ ਨਹੀਂ, ਅਸੀਂ ਆਪ ਚੁਕਾਏ ਨੇ ਜੀ ਆ ਕੇ। ਇਹੀ ਸਾਨੂੰ ਹੈਰਾਨ ਕਰਦੇ। ਸਾਡੀਆਂ ਫਸਲਾਂ ਜਦੋਂ 1000 ਏਕੜ ਮਰੀ ਵੀ ਹੈ ਜੀ, ਜਾ ਕੇ ਦੇਖ ਸਕਦੇ ਮਤਲਬ ਜਿਹੜਾ ਨਹਿਰ ਦਾ ਪਾਣੀ ਛੱਡਿਆ ਜਾਂਦਾ? ਹਾਂ, ਨਹਿਰ ਦਾ ਪਾਣੀ ਚੋਏ ਛੱਡਿਆ, ਜਿਹੜਾ ਬਰਸਾਤੀ ਪਾਣੀ ਉਹ ਰੋਕ ਦਿੰਦੇ ਨੇ ਜੀ। ਹੁਣ ਵੀ ਜਾ ਕੇ ਡਾਫ ਲੱਗੀ ਹੈ। ਹੁਣ ਵੀ ਅਸੀਂ 4 ਪਿੰਡਾਂ ਦੇ ਬੰਦੇ ਇਕੱਠੇ ਹੋਏ ਵੇ ਜੀ, ਤਾਂ ਕਿ ਫੱਟੇ ਚੁਕਾਏ ਨੇ ਜੀ, ਤਾਂ ਸਾਡਾ ਪਾਣੀ ਮਾੜਾ ਲੰਘਦਾ ਹੋਇਆ ਜੀ। ਨਹਿਰ ਦਾ ਪਾਣੀ ਗਿਰਨਾ ਬੰਦ ਹੋ ਗਿਆ? ਹਾਂ, ਹੁਣ ਹੋਇਆ ਜੀ, ਬੰਦ ਹੋਣਾ ਜੀ। ਪਰ ਇਹ ਰਾਤ ਦਾ ਹੀ ਬੰਦ ਆ ਜੀ, ਇਹਨਾਂ ਦੇ ਫੱਟੇ ਕਰੇ। ਜੇ ਰਾਤ ਦੇ ਚੱਕੇ ਵੀ ਹੁੰਦੇ ਤਾਂ ਸਾਡੀਆਂ ਫਸਲਾਂ ਬਚ ਜਾਂਦੀਆਂ, ਪਾਣੀ ਲਿਕੜ ਜਾਂਦਾ ਬਾਹਰ ਜੀ। ਨਹਿਰ ਦੇ ਸੈਫਨ ਦੇ ਫਾਟਕ ਨੇ, ਇਹਨਾਂ ਨੂੰ ਇਹ ਆਪ ਦੀ ਮਰਜ਼ੀ ਨਾਲ ਖੋਲ੍ਹਦੇ ਨੇ। ਅਸੀਂ ਆ ਕੇ ਅੱਧੀ ਰਾਤ ਨੂੰ ਬੰਦ ਕਰਾਈਏ, ਚਾਹੇ ਜਦ ਮਰਜ਼ੀ ਆ ਕੇ ਰੌਲਾ ਪਾ ਕੇ ਗਾਹ ਪਾ ਕੇ ਫੇਰ ਬੰਦ ਕਰਾਉਂਦੇ ਆ। ਜਿਹੜੇ ਵੀ ਅਫਸਰ ਲਵੇ ਜਾਂਦੇ ਉਹ ਕਹਿੰਦਾ ਵੀ ਮੈਂ ਤਾਂ ਫਾਟਕ ਖਲਾਏ ਨਹੀਂ ਹੈਗੇ। ਬਹੁਤ ਬੁਰਾ ਹਾਲ ਹੈ ਜੀ। ਸਾਨੂੰ ਆ ਨਹਿਰ ਦੀ ਡਾਫ ਵੀ ਮਾਰਦੀ ਆ। ਭਾਰਸੋਂ ਤੱਕ ਦਾ, ਚਹਿਲ ਤੱਕ ਦਾ ਪਾਣੀ ਆ ਕੇ ਸਾਡੇ ਪਿੰਡ 'ਚ ਵੜਨ ਨੂੰ ਤਿਆਰ ਹੈ। ਜਾ ਕੇ ਮੌਕਾ ਦੇਖ ਸਕਦੇ ਹੋ। ਕਿੰਨੇ ਪਿੰਡ ਪ੍ਰਭਾਵਿਤ? ਸਾਡਾ ਪਿੰਡ ਇੱਕੇ ਪ੍ਰਭਾਵਿਤ ਹੋ ਰਿਹਾ ਜੀ, ਸਾਰਾ ਨੀਵੇਂ ਥਾਵੇਂ ਜੀ। ਪਿੰਡ ਨੂੰ 4-5 ਹੁੰਦੇ ਨੇ ਜੀ, ਜਾਣੀ ਸਾਡਾ ਪਿੰਡ ਸਭ ਤੋਂ ਵੱਧ ਪ੍ਰਭਾਵਿਤ ਹੁੰਦਾ ਜੀ। ਸਾਡਾ ਪਿੰਡ ਨਿਮਾਣ 'ਚ ਪਿੰਡ ਹੈ ਜੀ, ਫਸਲਾਂ ਮਰ ਰਹੀਆਂ ਨੇ, ਬੁਰਾ ਹਾਲ ਹੈ। ਪ੍ਰਸ਼ਾਸਨ ਦਾ ਜੀ ਕੋਈ ਅਧਿਕਾਰੀ ਨਹੀਂ ਆਈ। ਸਾਡੀ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲੈਤੀ। ਭੋਰਾ ਵੀ, ਡਰੇਨਾਂ ਦੀ ਕੋਈ ਸਫਾਈ ਨਹੀਂ ਹੈਗੀ, ਕਾਹੇ ਦੀ ਕੋਈ ਸਫਾਈ ਨਹੀਂ ਹੈਗੀ ਜੀ। ਸਾਡੀ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲੈਤੀ ਹੈਗੀ। ਸਰਕਾਰ ਕਹਿ ਰਹੀ ਹੈ ਵੀ ਅਸੀਂ ਸਫਾਈ ਕਰਾਈ। ਸਾਡੇ ਆ ਤੁਹਾਡੇ ਸਾਹਮਣੇ ਜੀ, ਮੌਕਾ ਦੇ ਲਓ, ਕੋਈ ਸਫਾਈ ਨਹੀਂ, ਕੁਝ ਵੀ ਨਹੀਂ ਹੈਗਾ ਜੀ। ਬੁਰਾ ਹਾਲ ਹੋਇਆ ਪਿਆ। ਜਾ ਕੇ ਫਸਲਾਂ ਦੇਖ ਲਓ, ਮਰ ਗਈਆਂ ਜੀ, ਬੁਰਾ ਹਾਲ ਹੈ। ਪਿੰਡ 'ਚ ਪਾਣੀ ਵੜ ਰਿਹਾ ਜੀ, ਜਾ ਕੇ ਪਾਣੀ ਚੱਲ ਰਿਹਾ।